हेलो दोस्तों, हेल्थ समाधान ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ ਅੱਜ ਇਹ ਨੁਸਖਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਜੇ ਤੁਸੀਂ ਇਸ ਦਾ ਇਸਤੇਮਾਲ ਲਗਾਤਾਰ ਕਰਦੇ ਹੋ ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਬਲਗਮ ਵਾਲੀ ਖਾਂਸੀ, ਗਲੇ ਦੇ ਵਿੱਚ ਖਾਰਸ ਅਤੇ ਜੋ ਮੌਸਮ ਦੇ ਨਾਲ ਤੁਹਾਨੂੰ ਇਨਫੈਕਸ਼ਨ ਹੋਈ ਹੈ ਉਹ ਇੱਕਦਮ ਜੜ ਤੋਂ ਠੀਕ ਹੋ ਜਾਵੇਗੀ। ਤਾਂ ਦੋਸਤੋ ਤੁਸੀਂ ਆਪਦੇ ਖੰਘ ਦਾ, ਬਲਗਮ ਦਾ ਇਲਾਜ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ ਅਤੇ ਜੋ ਚੀਜ਼ਾਂ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਸ ਤਰੀਕੇ ਨਾਲ ਤੁਸੀਂ ਯੂਜ਼ ਕਰਨਾ, ਜਿਸ ਨਾਲ ਤੁਹਾਨੂੰ ਆਪਦੀ ਖਾਂਸੀ ਨੂੰ ਠੀਕ ਕਰਨ ਵਿੱਚ ਕੋਈ प्रॉब्लम ना आवे। तो दोस्तों आज का वीडियो शुरू करने तो पहले जे तुसीं साडे चैनल ਨੂੰ सबसक्राइब नहीं किया है तो सबसक्राइब कर लवो ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਦੋਸਤੋ ਅੱਜ ਇਹ ਨੁਸਖਾ ਮੈਂ ਤੁਹਾਨੂੰ ਦੱਸੂਗਾ ਉਹ ਬਿਲਕੁਲ ਹੀ ਆਯੁਰਵੈਦਿਕ ਹੈ। ਇਸ ਦਾ ਤੁਹਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੈ। ਤੁਸੀਂ ਦੇਖ ਲੈਣਾ ਜੋ ਚੀਜ਼ਾਂ मैं यूज कर रहा हाँ वो बिल्कुल ही देसी है। इसका अपने शरीर में कोई भी नुकसान नहीं है। तो चलिए दोस्तों शुरू करते हैं आज के वीडियो ਨੂੰ। तो दोस्तों आज के नुस्खे ਨੂੰ ਤਿਆਰ ਕਰਨ ਲਈ ਜੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹਨ ਉਸ ਦੇ ਵਿੱਚ ਸਭ ਤੋਂ ਪਹਿਲਾ ਹੈ ਦੇਸੀ ਘਿਓ। ਤੁਸੀਂ ਘਰ ਦਾ ਬਣਿਆ ਹੋਇਆ ਦੇਸੀ ਘਿਓ ਲਓ ਤਾਂ ਸਭ ਤੋਂ ਵਧੀਆ ਹੈ, ਉਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੋਵੇਗਾ। ਜੇ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਦੇ ਵਿੱਚ ਕੋਈ ਵੀ ਵਧੀਆ ਬ੍ਰਾਂਡ ਦਾ ਦੇਸੀ ਘਿਓ ਖਰੀਦ ਸਕਦੇ ਹੋ। ਅਤੇ ਦੂਜੀ ਜੋ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਹੈ ਕਾਲੀ ਮਿਰਚ। ਆ ਦੇਖੋ ਦੋਸਤੋ, ਤੁਸੀਂ ਚਾਹੋ ਤਾਂ ਸਾਬਤ ਕਾਲੀ ਮਿਰਚ ਲਿਆ ਕੇ ਉਸ ਨੂੰ ਘਰ ਦੇ ਵਿੱਚ ਪੀਸ ਸਕਦੇ ਹੋ ਜਾਂ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਪੀਸੀ ਪਸਾਈ ਕਾਲੀ ਮਿਰਚ ਮਿਲ ਜਾਵੇਗੀ, ਉਹ ਤੁਸੀਂ ਲੈ ਸਕਦੇ ਹੋ। ਅਤੇ ਤੀਜੀ ਜੋ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਹੈ ਬੂਰਾ ਖੰਡ। ਤੁਸੀਂ ਬਾਜ਼ਾਰ ਦੇ ਵਿੱਚੋਂ ਬੂਰਾ ਖੰਡ ਖਰੀਦ ਸਕਦੇ ਹੋ, ਨਹੀਂ ਤਾਂ ਤੁਸੀਂ ਘਰ ਵਾਲੀ ਖੰਡ ਨੂੰ ਹੀ ਜੋ ਤੁਸੀਂ ਘਰੇ ਯੂਜ਼ ਕਰਦੇ ਹੋ ਉਸ ਨੂੰ ਮਿਕਸਰ ਵਿੱਚ ਪੀਸ ਕੇ ਬਰੀਕ ਕਰ ਸਕਦੇ ਹੋ, ਉਸ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਦੋਸਤੋ ਇਹ ਤਿੰਨ ਚੀਜ਼ਾਂ ਆਪਾਂ ਨੂੰ ਅੱਜ ਦੇ ਨੁਸਖੇ ਨੂੰ ਤਿਆਰ ਕਰਨ ਲਈ ਚਾਹੀਦੀਆਂ ਹਨ ਜਿਸ ਨਾਲ ਤੁਹਾਡੀ ਖਾਂਸੀ ਜੜ ਤੋਂ ਖਤਮ ਹੋ ਜਾਵੇਗੀ। ਤਾਂ ਦੋਸਤੋ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਇਹ ਨੁਸਖੇ ਨੂੰ ਤੁਸੀਂ ਤਿਆਰ ਕਿਵੇਂ ਕਰਨਾ ਹੈ ਤੇ ਕਿਵੇਂ ਇਸ ਨੁਸਖੇ ਨੂੰ ਬਣਾਉਣਾ ਹੈ। ਤਾਂ ਦੋਸਤੋ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਕਿ ਮੈਂ ਇਸ ਨੂੰ ਕਿਸ ਤਰੀਕੇ ਨਾਲ ਬਣਾ ਰਿਹਾ ਹਾਂ। ਤਾਂ ਚਲਿਏ ਸ਼ੁਰੂ ਕਰਦੇ ਹਾਂ ਇਸ ਨੁਸਖੇ ਨੂੰ ਬਣਾਉਣਾ। ਤਾਂ ਦੋਸਤੋ ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਇੱਕ ਪੈਨ ਦੇ ਵਿੱਚ 1 ਚਮਚ ਦੇਸੀ ਘਿਓ ਦਾ ਪਾਉਣਾ ਹੈ। ਆ ਦੇਖੋ ਦੋਸਤੋ ਮੈਂ ਘਰ ਦਾ ਹੀ ਦੇਸੀ ਘਿਓ ਯੂਜ਼ ਕਰ ਰਿਹਾ ਹਾਂ। ਇੱਥੇ 1 ਚਮਚ ਦੇਸੀ ਘਿਓ ਪਾਉਣ ਤੋਂ ਬਾਅਦ ਤੁਸੀਂ ਇਸ ਦੇ ਵਿੱਚ 7 ਤੋਂ 8 ਚਮਚੇ ਬੂਰਾ ਖੰਡ ਦੇ ਪਾਉਣੇ ਹਨ। ਆ ਦੇਖੋ ਦੋਸਤੋ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਸ ਤਰੀਕੇ ਨਾਲ ਤੁਸੀਂ 7 ਤੋਂ 8 ਚਮਚੇ ਬੂਰਾ ਖੰਡ ਦੇ ਲੈਣੇ ਹਨ। ਤਾਂ ਦੋਸਤੋ ਤੁਸੀਂ ਇਸ ਨੂੰ ਲੋ ਫਲੇਮ ਦੇ ਉੱਤੇ ਬਣਾਉਣਾ ਹੈ, ਜ਼ਿਆਦਾ ਅੱਗ ਤੇਜ਼ ਨਹੀਂ ਕਰਨੀ ਹੈ ਜਿਸ ਨਾਲ ਇਹ ਜਲ ਨਾ ਜਾਵੇ। ਤੁਸੀਂ ਇਸ ਨੂੰ ਉਦੋਂ ਤੱਕ ਬਣਾਉਣਾ ਹੈ ਜਦੋਂ ਤੱਕ ਇਸ ਦਾ ਰੰਗ ਬਰਾਊਨ ਨਾ ਹੋ ਜਾਵੇ। ਜਦੋਂ ਇਸ ਦਾ ਰੰਗ ਬਰਾਊਨ ਹੋ ਜਾਵੇ ਤਾਂ ਤੁਸੀਂ ਇਸ ਦੇ ਵਿੱਚ ਅੱਧਾ ਚਮਚ ਕਾਲੀ ਮਿਰਚ ਦਾ ਲੈਣਾ ਹੈ। ਅੱਧੇ ਚਮਚ ਨਾਲੋਂ ਵੱਧ ਤੁਸੀਂ ਕਾਲੀ ਮਿਰਚ ਨਹੀਂ ਲੈਣੀ ਹੈ, ਨਹੀਂ ਤਾਂ ਤੁਹਾਨੂੰ ਇਸ ਨੂੰ ਖਾਣ ਦੇ ਵਿੱਚ ਪਰੇਸ਼ਾਨੀ ਹੋਵੇਗੀ। ਤਾਂ ਦੋਸਤੋ ਇਹ ਦੇਖੋ ਇਹ ਬਣ ਕੇ ਹੁਣ ਤਿਆਰ ਹੈ। ਤੁਸੀਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। 10 ਤੋਂ 15 ਮਿੰਟ ਲਈ ਤੁਸੀਂ ਇਹਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। ਦੋਸਤੋ ਜਦੋਂ ਇਹ ਠੰਡਾ ਹੋ ਜਾਵੇ ਤੁਸੀਂ ਦੇਖੋਗੇ ਕਿ ਇਹ ਕਾਫੀ ਸਖਤ ਹੋ ਚੁੱਕਾ ਹੈ। ਤਾਂ ਤੁਸੀਂ ਕਰਨਾ ਕੀ ਹੈ, ਇਸ ਨੂੰ ਗੈਸ ਦੇ ਉੱਤੇ ਥੋੜਾ ਜਿਹਾ ਗਰਮ ਕਰ ਲੈਣਾ ਹੈ ਤੇ ਜਿਸ ਦੇ ਨਾਲ ਇਹ ਆਸਾਨੀ ਨਾਲ ਨਿਕਲ ਜਾਊਗਾ। ਆ ਦੇਖੋ ਦੋਸਤੋ ਹੁਣ ਆਪਣਾ ਇਹ ਅੱਜ ਦਾ ਨੁਸਖਾ ਬਣ ਕੇ ਤਿਆਰ ਹੈ। ਦੋਸਤੋ ਦੇਖਿਆ ਕਿ ਮੈਂ ਇਸ ਨੂੰ ਕਿਵੇਂ ਤਿਆਰ ਕੀਤਾ ਹੈ, ਤਾਂ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਤੁਸੀਂ ਇਸ ਨੂੰ ਯੂਜ਼ ਕਿਵੇਂ ਕਰਨਾ ਹੈ। ਤਾਂ ਦੋਸਤੋ ਤੁਸੀਂ ਇਸ ਨੂੰ ਛੋਟੇ ਪੀਸਾਂ ਦੇ ਵਿੱਚ ਕਰ ਲੈਣਾ ਹੈ। ਆ ਦੇਖੋ ਦੋਸਤੋ ਮੈਂ ਪਹਿਲਾਂ ਹੀ ਇਹ ਪੀਸ ਕਰ ਚੁੱਕਿਆ ਹਾਂ ਇਸ ਛੋਟੇ। ਤਾਂ ਇਸ ਨੂੰ ਤੁਸੀਂ ਹਰ ਰੋਜ਼ 3 ਤੋਂ 4 ਗੇਰੀ ਤੁਸੀਂ ਇਸ ਨੂੰ ਚੂਸਣਾ ਹੈ, ਇਸ ਨੂੰ ਚੱਬਣਾ ਨਹੀਂ ਹੈ, ਤੁਸੀਂ ਇਸ ਨੂੰ ਚੂਸਣਾ ਹੈ। ਇਹ ਕਾਫੀ ਸਵਾਦਿਸ਼ਟ ਹੈ, ਇਸ ਨੂੰ ਬੱਚੇ ਵੀ ਖਾ ਸਕਦੇ ਹਨ, ਬੱਚੇ ਵੀ ਆਰਾਮ ਨਾਲ ਇਸ ਨੂੰ ਖਾ ਸਕਦੇ ਹਨ। ਮੰਨ ਲਓ ਤੁਸੀਂ ਕਿਸੇ ਆਫਿਸ ਜਾਂਦੇ ਹੋ ਜਾਂ ਕਿਤੇ ਕੰਮ ਕਰਦੇ ਹੋ ਤੇ ਇਸ ਨੂੰ ਜੇਬ ਦੇ ਵਿੱਚ ਪਾ ਕੇ ਕਿਸੇ ਪੋਲੀਥੀਨ ਦੇ ਵਿੱਚ ਪਾ ਕੇ ਨਾਲ ਲੈ ਜਾਵੋ। ਉੱਥੇ ਤੁਸੀਂ 3 ਤੋਂ 4 ਗੇਰੀ ਇਸ ਦਾ ਇਸਤੇਮਾਲ ਕਰਨਾ ਹੈ। ਛੋਟੇ ਪੀਸਾਂ ਨੂੰ ਤੁਸੀਂ ਚੂਸਣਾ ਹੈ, ਚੱਬਣਾ ਨਹੀਂ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਅਤੇ ਤੁਸੀਂ ਦੇਖੋਗੇ ਕਿ 3 ਤੋਂ 4 ਦਿਨਾਂ ਦੇ ਵਿੱਚ ਹੀ ਤੁਹਾਡੀ ਬਲਗਮ ਵਾਲੀ ਖਾਂਸੀ ਜਾਂ ਸੁੱਕੀ ਖਾਂਸੀ ਹੈ ਉਹ ਵੀ ਤੁਹਾਡੀ दूर हो गई है, इस नाल बिल्कुल ही खत्म हो जाएगी। ये बिल्कुल देसी नुस्खा है, इसका तुहाडे शरीर में कोई भी नुकसान नहीं है। तो दोस्तों तुसीं देखा कि जो चीज़ां मैं यूज़ कीतियां हन वो बिल्कुल ही देसी हैं, इसका अपने शरीर में कोई भी नुकसान नहीं है। तो दोस्तों ये नुस्खा बहुत ही कारगर है, जिन्हां लोगों ने भी इसनूं इस्तेमाल किया है उन्होंने चंगे रिजल्ट देखने को मिले हैं। तो तुसीं भी इसका यूज़ करो। तो दोस्तों अज दी वीडियो विच इन्ना ही। जे तुहानूं यह वीडियो वधिया लग्या होवे तो इसनूं लाइक
ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਹੈਲਥ ਸਮਾਧਾਨ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਅਤੇ ਜੇਕਰ ਤੁਸੀਂ ਸਾਡੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਦੇ ਰਾਹੀਂ ਜ਼ਰੂਰ ਪੁੱਛੋ, ਅਸੀਂ ਉਸ ਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗੇ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।